स्वागत है किसान वीरो तुहाडा सिदक डेयरी फार्मिंग दे विच। किसान वीरो अज जिहड़ी वीडियो बना रहे हैं पिंड सदरपुरा, ये पिंड लुधियाने जिले का ते जगरावां तहसील इहनूं पैंदी है। वैसे सिद्धवां बेट दे बिल्कुल नाल दा पिंड है ते सिद्धवां बेट की जे आपां गल करिए दोस्तों जगरावां तो नकोदर वाली सड़क के उत्ते आउंदा है, दूजे पासे धर्मकोट तो सीधी हंबड़ां वाली जिहड़ी रोड है जिहड़ी सड़क है उहदे ते सिद्धवां बेट आउंदा है। सो सदरपुरा पिंड दे विच्चों वीडियो बना रहे हैं ते जिहड़े घर चों वीडियो बना रहे हैं दोस्तों भाई पशु पालन का काम इत्थे करदा है, पर हुण जिहड़ा हो कई वार कुछ सरकमस्टांसेज इदां दे हुंदे आ जां कुछ हालात इदां दे बणदे आ वी भाई ने सारे पशु वेचने आ। तुसीं स्क्रीन उत्ते देखोगे दोस्तों, ते अज इह वीडियो बड़ी खास उहनां वीरां वास्ते रहिणी है जिहड़े तोकड़ गब्बण गावां की डिमांड करदे आ। अज बड़ियां सोहणियां तीन गावां तोकड़ गब्बण भाई ने विकाऊ कीतियां, सीमेंट डिटेल सारिया की मिल जानी है दसो। सो इन जे गल करिए दसो तो यह भी वैड तोकड़ गब्बण है, ये नाल एक वैड ए आई हुई भी है, बाकी डिटेल आपां वीर दसूगा भी यह किन्ने चिर की गब्बण है, कन्फर्म है जां हजे कन्फर्म इन्हें होना है। बड़ी सोहनी ब्रीड क्वालिटी की वछी तुसीं देखोगे, यदा थन ते हवाना दसो बड़ा सोहना तैयार फिक्स जे हवाने दी, हवाने टाइम लगते हैं इदां दे हवाने बनाउण ते, पीढ़ियां लगदियां इदां दियां हवाने दियां वैड़ां जिहड़ियां तैयार करन ते। इधर एक जरसी गब्बन तोकड़ गब्बन है ते नाल बच्चा इहदे वच्छी है, एक छोटी वच्छी दसो चंगे सीमन दी है, डिटेल बाई दस दूगा, एक होर वच्छी गब्बन चेक पास। सो नग वीडियो दे विच जिहड़े दिखाउणे आ टोटल पंज है, तुसीं लास्ट तक वीडियो देख लिओ, जिहड़ा नग जचिआ उहदी तसल्ली कर लिओ जे नंबर स्क्रीन उत्ते चलदा रहूगा। गब्बण बारे एक शुरू च मैं आपके तौर पर ही कह दिना दसो भी जिन्हें पशु ले जाना तो तोकड़ गब्बण चेक करवाना जरूरी हुंदा, वो करवा के लै जा करो। गावं एक इदा का सिस्टम है इन्हों का भी, ये करम वाली सूंदियां भी छेती है तो उन्ने इन्हों के रिस्क भी वध हुंदे आ। जे इत्थों ही तुसीं चेक पास कराया हो थोड़ा भी विश्वास बनया रहो तो आपस में डील च कोई फर्क भी बाद च पैंदा नहीं। सो आओ बाई तो जानकारी लैनी शुरू करिए दसो इन्हों गावं बारे, जिहड़ा नाग सौखा तुर सकदा उ तोरांगे, बाकी इत्थे खड़े ही तुहानूं दिखाउणे क्योंकि थां पक्का है, बस उस स्लिप ना करे। आओ शुरुआत करदे इधरों वैड तो शुरू कर लैंदे दसो आपां वीडियो की शुरुआत, ते इत्थे तुहानूं खड़ी दिखा देनी है आसे पासे नूं जांदी तां तुसीं हवाना देख लोगे, बाकी थणा बारे आइडिया मैं आप तुहानूं देण की कोशिश करूंगा। मिलदे बाई नूं, बाई सत श्री अकाल। नाम दस्सो वीर। मेरे नाम मेरा बलराज सिंह। बलराज भाई अज आपां इह सारियां गावां वेच रहे हां, हांजी वीर, जिहड़ी इह वच्छी आपां वेचनी है दंदो किवें ते किन्ने चिर दी गब्बण है? गब्बण है छे महीने की, ठीक है। जर्सी सीमन लगे अमेटी का, अमेटी का सीमन लगे, ठीक है। दंदों दो दंद भी है, चार दंद हो सकती है, अपना चेक देखी नहीं, दंदों देखी नहीं, हाँ जी हाँ, ठीक है। अंदाजा वैसे ढांचे के तौर पर देख दे दो दंद ही लगे, दो दंद ही हो वैसे, हो सकता है चार भी हो, चलो वो अगला देख लूगा। आप डेनमार्क के सीमन की आप, ठीक है, हाँ जी। की डिमांड है रहनी बिरे का? लैन देन 1000 रुपया, 65000 65000, ठीक है। सो दसो जर्सी सीमन अमेटी बोल का लगा है, दंदों देखी नहीं, हो सकता है भी यह दोंदी हो, पर दंद का जिक्र आप करते ही नहीं, तुसी आके देख लो जे हाइट फुल है, लंबाई फुल है, अमेटी बोल तो गब्बण है, ढांचा सोहना है, बहुत सोहनी वच्छी है दसो। तो 65000 रेट है, 6 महीने की गब्बण, चेक पास तुसी करवानी है, बाई वालों कन्फर्म है, हवाना बनाई आँदी है, तो बाकी बाडी बनतर भी दसदी है गब्बण बारे, पर फिर भी तुसी पास आपका डॉक्टर वीर नाल लेके आयो। एक छोटी वच्छी है बाई कोल जर्सी, ये भी वेचनी है बई, इहदी उमर अंदाजा किन्नी होगी? उमर भी 8 महीने, 8 महीने उमर है, सीमन की है, ठीक है। जिहड़ा सीमन लगे अपनी कापी से लिखा हुआ, ठीक है, जिहड़े सीमन की आप है वह आपां नूं पता लग जूगा, अपने कोल हैगी, ठीक है। इहदा रेट की रहना बई? वीरे दा लैण देण 20000 रुपये, 20000, ठीक है। अच्छा जी परली बच्ची है ओदी उम्र का अंदाजा है किन्नी होगी? उम्र उम्र मेरे मन के चलो 2 साल तकरीबन होगी, 2 साल, हाँ जी। फिर तो दो दंद जां खीरी जां दो दंद ही हो सकती है, फिर दसो ये चौगी नहीं हो सकती, 2 साल के आस पास दोंदी जां खीरी, खीरी जां दोंदी होगी, तो यह बच्ची रेट 20000 है, 8 महीने उम्र है। तो यदि एक चीज तुम दस देना दसो भी ये 4 थन दुध वाले बहुत सोहने, एक्स्ट्रा 2 शाखा छोटिया छोटिया जो नाल दिसदियां है, वैसे उन्होंने रबड़ बाई ने लाती सी तो झड़न वाली है, वो मैं तां दसदा भी तुसी कल नूं आके देखो ते मौके ते तुहानूं किसे गल्लों निराश ना होना पवे। एक जर्सी है बाई कोल, कैनवा सूआ सूई भी है बाई? पहला सूआ सूई है। अच्छा बई
ਇਸ ਟਾਈਮ ਗੱਪਣ ਕਿੰਨੇ ਚੱਲ ਰਹੀ? ਡੇਢ ਮਹੀਨੇ ਦੀ ਆਪਣੇ ਕੋਲ ਚੈੱਕ ਹੈ। ਡੇਢ ਮਹੀਨੇ ਦੀ ਚੈੱਕ ਹੈ? ਹਾਂਜੀ। ਚੈੱਕ ਆਪਾਂ ਮਤਲਬ ਡਾਕਟਰ ਵੀਰ ਨੇ ਕੀਤੀ ਜਾਂ ਬਲੱਡ ਸੈਂਪਲ ਨਾਲ ਕਰਾਈ ਸੀ? ਆਪਾਂ ਬਲੱਡ ਸੈਂਪਲ ਨਾਲ ਕਰਾਈ ਹੈ, ਠੀਕ ਹੈ। ਉਹਦੇ ਮੁਤਾਬਕ ਕਨਫਰਮ ਹੈ ਜਿਹਨੇ ਲਿਜਾਣੀ ਉਹ ਆਪਦੇ ਭਾਵੇਂ ਡਾਕਟਰ ਤੋਂ ਕਰਾ ਲਏ ਭਾਵੇਂ ਬਲੱਡ ਸੈਂਪਲ। ਦੁੱਧ ਹੁਣ ਕਿੰਨਾ? ਦੁੱਧ ਵੀਰੇ ਦੇ ਥੱਲੇਗਾ 7 ਕਿਲੋ। ਦੋਨੇ ਟਾਈਮ ਮਿਲਦੀ? ਹਾਂਜੀ ਹਾਂ, ਦੋਨੇ ਟਾਈਮ ਮਿਲਦੀ, ਠੀਕ ਹੈ। ਬੱਚਾ ਇਹਦੇ ਨਾਲ? ਬੱਚੀ ਇਹਦੇ ਨਾਲ ਪਾਦੀ ਛੱਡ ਖੜੀ ਹੈ, ਠੀਕ ਹੈ। ਇਹ ਵੀ ਮੈਟੀ ਤੋਂ ਕੱਪਣ, ਮੈਟੀ ਤੋਂ ਕੱਪਣ ਹੈ। ਹਾਂਜੀ, ਜਿਹੜਾ ਮੈਟੀ ਦਾ ਸੀਮਨ ਲਾਇਆ ਉਹਦੇ ਸਟਰਾਫਰ ਸਾਂਭੇ ਆ? ਹਾਂਜੀ ਹਾਂ, ਆਪਣੇ ਕੋਲ ਪਏ ਆ, ਠੀਕ ਹੈ। ਇਹਦਾ ਰੇਟ ਕੀ ਕਰਦੇ ਹੋ? ਇਹਦਾ ਵੀਰੇ 35,000 ਰੁਪਏ। 35,000? ਸੋ ਦੱਸੋ, ਡੇਢ ਮਹੀਨੇ ਦੀ ਬਾਈ ਕਹਿੰਦਾ ਵੀ ਇਹ ਗੱਭਣ ਹੈ, ਬਲੱਡ ਸੈਂਪਲ ਚੈੱਕ ਕਰਾ ਕੇ ਇਹ ਕਨਫਰਮ ਕੀਤੀ ਹੈ। ਮੈਂ ਇੱਥੇ ਫਿਰ ਬੇਨਤੀ ਕਰੂੰਗਾ ਵੀ ਜਿਹਨੇ ਡੇਢ ਮਹੀਨੇ ਦੀ ਇਹਨੂੰ ਚੈੱਕ ਪਾਸ ਕਰਾਉਣਾ, ਹਾਲਾਂਕਿ ਰੇਟ 35,000 ਤੋਕੜਾਂ ਵਾਲੇ ਹਿਸਾਬ 'ਤੇ ਬਾਈ ਨੇ ਕੀਤਾ, ਨਾਲ ਵੱਛੀ ਵੀ ਇਹਦੇ ਆ ਜਾਣੀ ਹੈ, ਫਿਰ ਵੀ ਤੁਸੀਂ ਭਾਵੇਂ ਬਲੱਡ ਸੈਂਪਲ ਚੈੱਕ ਕਰਾ ਲਿਓ ਅਤੇ ਭਾਵੇਂ ਆਪਦੇ ਡਾਕਟਰ ਵੀਰ ਤੋਂ ਪਾਸ ਕਰਾ ਲਿਓ, ਉਹ ਤੁਹਾਡੀ ਖੁਸ਼ੀ ਹੈ, ਲਾਂਭਾਣਾ ਵੀਰ ਨੂੰ ਬਾਅਦ 'ਚ ਦਿਓ ਜੇ। ਸੋ ਇਹ 45 ਦਿਨਾਂ ਦੀ ਇਸ ਟਾਈਮ ਚੈੱਕ ਪਾਸ, 7 ਕਿਲੋ ਦੁੱਧ ਜਰਸੀ ਦੂਜੇ ਸੂਏ ਵਾਸਤੇ ਹੈ। ਸੋ ਇਹਦੇ ਨਾਲ ਵੱਛੀ ਇਹਦੀ ਹੈ ਜਿਹੜੀ ਨਾਲ ਤੁਸੀਂ ਦੇਖ ਰਹੇ ਹੋ, ਅਤੇ ਇਹ ਗਾਂ ਜਿਹੜੀ ਆ ਦੱਸੋ ਸਾਹਮਣੇ ਤੁਹਾਡੇ ਖੜੀ ਹੈ। ਸੋ ਇਹਦਾ ਹਵਾਨਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਥੋੜ੍ਹਾ ਜਿਹਾ ਜਦੋਂ ਅੰਦਰੋਂ ਬਾਹਰ ਨੂੰ ਲਿਆਉਂਦੀ ਉਦੋਂ ਥੋੜ੍ਹਾ ਭੱਜਦੀ ਸੀ, ਅਤੇ ਫਰਸ਼ 'ਤੇ ਸਲਿੱਪ ਵੀ ਕਰਦੀ ਹੈ। ਇੱਦਾਂ ਦੇ ਥਾਂ ਹੈ ਦੱਸੋ, ਚਾਰੇ ਉਹ ਤੁਸੀਂ ਦੇਖ ਲਓ। ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਬਾਕੀ ਆ ਕੇ ਪਾਸ ਕਰਿਓ ਜੇ। ਕੁਛ ਕੁ ਜ਼ਿੰਮੇਵਾਰੀਆਂ ਖਰੀਦਣ ਵਾਲੇ ਵੀਰਾਂ ਦੀਆਂ ਹੁੰਦੀਆਂ, ਉਹਨਾਂ ਨੂੰ ਫੋਲੋ ਤੁਸੀਂ ਆਪ ਜ਼ਰੂਰ ਕਰਿਆ ਕਰੋ, ਇੱਦਾਂ ਦਾ ਰੌਕਾ ਦੱਸੋ ਹਵਾਲੇ ਦਾ। ਸੋ ਇਹ ਤੋਂ ਬਿਨਾਂ ਅੱਗੇ ਦੱਸੋ, ਦੋ ਗਾਵਾਂ ਜਿਹੜੀਆਂ ਵਿਕਾਊ ਹੈ, ਚਿੱਟੀ ਗਾਂ ਮੈਂ ਲਾਸਟ 'ਤੇ ਦਿਖਾਉਣੀ ਹੈ, ਇੱਕ ਹੋਰ ਤੁਹਾਨੂੰ ਜਰਸੀ ਐਚ ਐਫ ਕਰੋਸ ਦਿਖਾਉਣੀ ਹੈ। ਬਈ ਕੈਨਵਸ ਸੂਆ ਸੂਈ ਹੈ, ਪਹਿਲੇ ਸੂਏ ਸੂਈ ਹੈ, ਦੂਜੇ ਸੂਏ ਵਾਸਤੇ ਗੱਭ ਹੋ ਗਈ। ਕਿੰਨੇ ਚਿਰ ਦੀ? 3 ਤੋਂ 3.5 ਮਹੀਨੇ ਲਈ ਚੈੱਕ ਪਾਸ, ਠੀਕ ਹੈ। ਦੁੱਧ ਹੁਣ ਕਿੰਨਾ ਦੇ ਰਹੀ? ਦੁੱਧ ਵੀਰੇ ਆਪਾਂ 15 ਲੀਟਰ ਕਹਿ ਕੇ ਦਿੰਦੇ ਹਾਂ, 15 ਲੀਟਰ ਦੋਨੋਂ ਟਾਈਮ ਉਹਨਾਂ ਦੇ ਦੇ ਰਹੀ ਹੈ, ਯਾਨੀ 15 ਤੋਂ ਬਾਹਰ ਹੀ ਆ। ਕਿਹੜੇ ਸੀਮਨ ਦੀ ਇਹ ਆ? ਵੀਰੇ ਆਪ ਵੋਲਕੈਨੋ ਦੀ ਹੈ, ਵੋਲਕੈਨੋ ਦੀ। ਹਾਂਜੀ ਹਾਂ, ਐਚ ਐਫ ਦੇ ਜਰਸੀ ਲੱਗਾ ਸੀ? ਹਾਂ, ਆਪਣੇ ਘਰੇ ਸੀਗੀ ਗਾਂ, ਉਹਦੇ ਆਪਾਂ ਜਰਸੀ ਸੀਮਨ ਲਾਇਆ ਸੀਗਾ, ਠੀਕ ਹੈ ਠੀਕ ਹੈ। ਹੁਣ ਗੱਪਣ ਕਿਹੜੇ ਤੋਂ? ਇਹ ਵੀ ਮੈਟੂ ਤੋਂ ਗੱਪਣ, ਇਹਦੇ ਵੀ ਮੈਟੂ ਚੱਲ। ਕੀ ਰੇਟ ਕਰੋਗੇ ਇਹਦਾ? 50,000। ਦੱਸੋ, 15 ਕਿਲੋ ਦੁੱਧ ਦੇ ਰਹੀ ਹੈ, ਵਾਲਕੈਨੋ ਦੀ ਆਪ ਹੈ, ਐਚ ਐਫ ਦੇ ਪੇਟੋਂ ਜੰਮੀ ਹੈ, 3 ਮਹੀਨਿਆਂ ਤੋਂ ਉੱਪਰ ਚੈੱਕ ਪਾਸ ਹੈ। ਚੈੱਕ ਪਾਸ ਬਾਰੇ ਤਾਂ ਵਾਰ ਵਾਰ ਮੈਂ ਇਹ ਜ਼ਿਕਰ ਕਰਦਾ ਹੀ ਰਹਿਣਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਕਈ ਵਾਰਾਂ ਜਦੋਂ ਅਸੀਂ ਸੌਦੇ ਕਰਦੇ ਹਾਂ ਉਦੋਂ ਵੀਰ ਅਣਗਹਿਲੀਆਂ ਕਰਦੇ, ਆਪ ਚੈੱਕ ਪਾਸ ਨਹੀਂ ਕਰਵਾਉਂਦੇ, ਫਿਰ ਲਾਂਭਾ ਬੜੀ ਛੇਤੀ ਬਣ ਜਾਂਦਾ। ਹਾਲਾਂਕਿ ਇਹ ਕਨਫਰਮ ਹੈ ਤਾਂ ਬਾਈ ਇਹਨੂੰ ਕਨਫਰਮ ਬੋਲ ਰਿਹਾ, ਕਿਉਂਕਿ ਆਮ ਪਸ਼ੂ ਪਾਲਕ ਹੈ। ਮੀਡੀਅਮ ਹਾਈਟ ਦੱਸੋ ਐਚ ਐਫ ਅਤੇ ਜਰਸੀ ਦੀ ਹੈ। ਤੁਸੀਂ ਇਹਦੇ ਜਰਸੀ ਸੀਮਨ ਲਵਾਉਂਦੇ ਰਹੋਗੇ ਤਾਂ ਜਰਸੀ ਵਾਲੇ ਪਾਸੇ ਦੀ ਲੀਹ ਤੁਰ ਪਊਗੀ, ਤੇ ਲੱਗਾ ਵੀ ਇਹਦੇ ਜਰਸੀ ਹੈ, ਪਰ ਇਹ ਆਪ ਐਚ ਐਫ ਦੇ ਪੇਟੋਂ ਜੰਮੀ ਹੈ। ਵੱਧੇ ਰਹਿੰਦੇ ਪਸ਼ੂ, ਤੁਸੀਂ ਦੇਖ ਹੀ ਰਹੇ ਹੋ, ਵੈੜ ਵੀ ਤਿਲਕ ਦੀ ਸੀ, ਇਹਦੇ ਕਰਕੇ ਨਹੀਂ ਤੋਰੇ ਪਸ਼ੂ, ਊਂ ਕੋਈ ਸਮੱਸਿਆ ਨਹੀਂ ਸੀ ਇਹ ਪਸ਼ੂ ਤੋਰ ਕੇ ਦਿਖਾਉਣ 'ਚ, ਜਗ੍ਹਾ ਤੰਗ ਹੈ ਤੇ ਸਾਨੂੰ ਇਹ ਸੀ ਵੀ ਪਸ਼ੂ ਸਲਿੱਪ ਨਾ ਹੋਵੇ। ਤੋ ਦੇਖੋ ਵੈੜ, ਰੇਟ 50,000 ਸੱਜਣਾ ਵਾਲਾ ਹਵਾਨਾ ਦੱਸੋ, ਤੇ ਸੱਜਣਾ ਵਾਲਾ ਹੀ ਦੁੱਧ ਹੈ। ਤੋਕੜ ਗੱਭਣ ਇਸ ਰੇਟ 'ਚ ਸ਼ਾਇਦ ਇਦੂ ਬਾਅਦ 'ਚ ਨਾ ਮਿਲੇ, ਅੱਜ ਜਿਹਨੂੰ ਮੌਕਾ ਮਿਲਦਾ ਉਹ ਖਰੀਦ ਲਓ। ਸੋ ਦੱਸੋ, ਇਹ ਤੁਸੀਂ ਗਾਂ ਦੇਖ ਸਕਦੇ ਹੋ, ਵੈੜ ਦੇਖ ਸਕਦੇ ਹੋ, ਜਿਹਨੂੰ ਪਸੰਦ ਆਵੇ ਖਰੀਦਿਓ। ਇੱਕ ਮੈਂ ਇਹਨੂੰ ਨਗੀਨਾ ਹੀ ਮੰਨੂੰਗਾ ਹਵਾਨੇ ਵਾਲੇ ਪੱਖ ਤੋਂ, ਹਾਲਾਂਕਿ ਮੀਡੀਅਮ ਜੇ ਕੱਦ ਪੂਰੇ 'ਚ ਹੈ, ਪਰ ਵੇਟ ਮੀਡੀਅਮ ਹੀ ਹੈ, ਵਜ਼ਨ ਬਾਹਲਾ ਨਹੀਂ ਦਿਸਦਾ ਗਾਂ ਦਾ। ਡਿਟੇਲ ਆਪਾਂ ਪੁੱਛਦੇ ਹਾਂ ਬਈ, ਕਿੰਨਵਾਂ ਸੂਆ ਸੂਈ ਹੈ? ਵੀਰੇ ਪਹਿਲਾ ਸੂਆ ਸੂਈ ਵੀ ਹੈ, ਦੰਦੋ ਦੰਦੋ ਦੋ ਦੰਦ ਹੋਣ ਹੋਈ ਹੈ, ਹੁਣ ਦੋ ਦੰਦ ਹੋਈ। ਹਾਂਜੀ ਹਾਂ, ਠੀਕ ਹੈ। ਅੱਛਾ ਬਾਈ, ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਸੂਈ ਨੂੰ ਵੀਰੇ ਤਕਰੀਬਨ 2 ਮਹੀਨੇ ਹੋ ਗਏ, ਠੀਕ ਹੈ। ਗੱਭਣ ਹੈ ਇਹ? ਗੱਭਣ ਵੀਰੇ ਆਪਾਂ 18 ਤਰੀਕ ਨੂੰ ਟੀਕਾ ਭਰਾਇਆ, 18 ਫਰਵਰੀ ਨੂੰ, ਤੇ ਅੱਜ ਹਜੇ ਹੈਗੀ ਹੈ 4 ਮਾਰਚ। ਹਾਂਜੀ, ਮਤਲਬ ਲਗਭਗ 10 ਉਹ ਤੇ 14-15 ਦਿਨ ਹੀ ਹੋਏ। ਕਿਹੜਾ ਸੀਮਨ ਲਵਾਤਾ? ਇਹਦੇ ਵੀਰੇ ਅਰਮਾਡਾ ਦਾ 60 ਸੀਮਨ ਲੱਗੇ, ਅਰਮਾਡਾ ਦਾ 60 ਸੀ। ਦੁੱਧ ਹੁਣ ਕਿੰਨਾ ਦੇ ਰਹੀ? ਦੁੱਧ ਵੀਰੇ 18 ਲੀਟਰ ਤੋਂ ਬਾਹਰ, 18 ਲੀਟਰ ਤੋਂ ਬਾਹਰ ਇਸ ਟਾਈਮ ਚੱਲਦੀ। ਹਾਂਜੀ ਹਾਂਜੀ, ਠੀਕ ਹੈ। ਅੱਛਾ, ਕੀ ਡਿਮਾਂਡ ਰਹਿਣੀ ਵੀਰੇ? ਲੈਣ ਦੇਣ 76,000। ਕਿੰਨਾ? 76,000। ਅੱਛਾ ਬਈ, ਇਹ ਆਪ ਕਿਹੜੇ ਸੀਮਨ ਦੀ? ਕੁਛ ਧਿਆਨ ਵੀਰੇ ABS ਦੇ ਸੀਮਨ ਦੀ ਸੀਗੀ, ਨਾਮ ਨਹੀਂ, ਸ਼ਾਇਦ ਬਰੂਡ ਦੀ ਹੋ ਸਕਦੀ, ਠੀਕ ਹੈ। ਸੋ ਦੱਸੋ, ਇਹ ਕਨਫਰਮ ਨਹੀਂ ਇਸ ਟਾਈਮ ਗੱਭਣ, ਇਹ ਤੁਹਾਨੂੰ ਦੱਸਤਾ ਬਾਈ ਨੇ, ਦੰਦ ਤੁਹਾਨੂੰ ਦਿਖਾਉਂਦੇ ਆ। ਹਵਾਨਾ ਦੇਖੋ ਮੇਨ ਗੱਲ ਜਿਹੜੀ ਹੈ, ਬਰੀਡਿੰਗ ਤੇ ਕੰਮ ਕਰਨਾ ਦੱਸੋ ਤਾਂ ਜ਼ਰੂਰ ਖਰੀਦਿਓ ਜੀ ਇੱਦਾਂ ਦੇ ਹਵਾਨੇ ਨੂੰ, ਦੁੱਧ ਵੀ ਸੋਹਣਾ ਦੇ ਰਹੀ ਹੈ ਵੈੜ, ਤੇ ਇਹ ਹੋਣੀ ਦੋਂਦੀ ਹੋ ਰਹੀ ਹੈ, ਦੇਖੋ ਤੁਸੀਂ, ਠੀਕ ਹੈ ਬਾਈ, ਓਕੇ। ਸੋ ਹਵਾਨੇ ਦੀ ਕੁਆਲਿਟੀ ਬੜੀ ਜ਼ਬਰਦਸਤ, ਜਿਹੜਾ ਵੀਰ
ਹਾਲਾਂਕਿ ਮੈਂ ਮੇਰਾ ਕੋਈ ਫਾਰਮਿੰਗ ਲੈਂਡ ਦਾ ਕੋਈ ਬਹੁਤਾ ਵੱਡਾ ਤਜਰਬਾ ਨਹੀਂ ਗਾ, ਪਰ ਜਿੰਨੀ ਕੁ ਸਮਝ ਆ ਉਹਦੇ ਮੁਤਾਬਕ ਹੀ ਗੱਲ ਕਰ ਰਿਹਾ। ਜੇ ਕੋਈ ਵੀਰ ਤਜਰਬੇ ਵਾਲਾ ਦੇਖਦਾ ਉਹ ਤੋਂ ਜੇ ਕੋਈ ਸ਼ਬਦ ਇੱਕ ਦੋ ਵੱਧ ਘੱਟ ਹੋ ਸਕਦਾ ਤਾਂ ਮਾਫੀ ਮੰਗਦਾ, ਪਰ ਵੈੜ ਜਿਹੜੀ ਉਹ ਤੁਸੀਂ ਦੇਖੋ। ਥਾਣੇ ਦੀ ਜੇ ਗੱਲ ਕਰੀਏ ਦੋਸਤੋ ਤਾਂ ਮਸ਼ੀਨੀ ਚਵਾਈ ਵਾਲਾ ਹੈ, ਤੇ ਐਚ ਐਫ ਦੀ ਕੁਆਲਿਟੀ ਵੀ ਇਹ ਬਣਦੀ ਹੈ, ਥਣ ਜਿੰਨਾ ਸਾਈਜ਼ ਮੀਡੀਅਮ ਹੋ ਜਾਊਗਾ ਜਾਂ ਛੋਟਾ ਹੋ ਜਾਊਗਾ ਉਹਨਾਂ ਹੀ ਚੰਗਾ ਰਹਿੰਦਾ। ਸੋ ਇਹ ਦੋਸਤੋ ਵੈੜ ਵੀ ਫੋਰ ਸੇਲ ਹੈ। ਦੋਸਤੋ ਤੋਰਦੇ ਨਹੀਂ ਗਏ, ਜਗ੍ਹਾ ਤੰਗ ਹੈ ਤੇ ਸਲਿੱਪ ਹੋਣ ਦਾ ਡਰ ਹੈ। ਵੈੜ ਬਹੁਤ ਚੰਗੀ ਹੈ, ਬਾਕੀ ਜਿਹਨੂੰ ਜਚੇ ਉਹ ਵੀਰ ਕਾਲ ਕਰ ਲਓ, ਵੇਖੋ ਹਵਾਨਾ ਬਸ ਠੀਕ ਹੈ ਭਾਈ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਪਸ਼ੂ ਵਿਕਰੀ ਵਾਲੇ ਹੈ, ਇਹ ਤੁਸੀਂ ਆ ਕੇ ਦੇਖ ਸਕਦੇ ਹੋ, ਰੇਟ ਸਾਰਿਆਂ ਦੇ ਵੀਡੀਓ ਦੇ ਵਿੱਚ ਕਰਤੇ ਆ। ਵੇਚਣ ਵਾਲੇ ਕੀਤੇ ਆ ਤੇ ਤੁਸੀਂ ਖਰੀਦਣ ਵਾਲੇ ਲਹਿਜੇ ਨਾਲ ਹੀ ਗੱਲ ਕਰਿਓ ਜੀ, ਬਾਲਾ ਇਹਨਾਂ ਚੋ ਭੰਨ ਤੋੜ ਜਾਂ ਰੇਟ ਘੱਟ ਵੱਧ ਹੋਣਾ ਨੀਗਾ। ਸੋ ਅੱਜ ਦੀ ਵੀਡੀਓ ਚ ਫਿਲਹਾਲ ਇਹ ਪਸ਼ੂ ਵਿਕਾਊ ਸੀ, ਧੰਨਵਾਦ।